बिस्मिल्लाहिर्रहमानिर्रहीम अस्सलाम वालेकुम दोस्तों, की हाल है? ठीक हो? तबीयत से ठीक। तुहाडा अपना भीरा मनजर बाटा, तुसीं वेखदे पए यूट्यूब चैनल चलता फिरता टीवी। अज दी वीडियो दे विच एक छोटा जिहा इंटरव्यू है उस्ताद होरां दा। इन्हां कोल गड्डी है डेटरो, गड्डी हीनो डेटरो। इस दे बारे थोड़ी जी डिटेल लै के तुहाडे नाल शेयर करनी है। ते चैनल सबसक्राइब जिहना भीरावां नहीं कीता सबसक्राइब करे। अस्सलाम वालेकुम सर। वालेकुम सलाम जी। सर जी खैर है? ठीक हो? खैर है जी, शुक्र है। जनाब दा की नाम है? आसिम। आसिम साहब कितों दे रहे हो तुसीं? असी भाईजान फतेह जंग। इस गड्डी दे बारे तुहाडे कोल थोड़ा जिहा पुछना, टाइम है तुहाडे कोल? जी पुछो जी, बड़ा टाइम। अच्छा, ये गड्डी तुहाडी अपनी? माशाल्लाह जी, अपनी जी माशाल्लाह। कितने अरसे तू ये गड्डी तुसीं रख रहे हो? इस गड्डी नूं मेरे कोल हो गए ने 2 साल। हो गए ने 2 साल जी। ये मॉडल? ये 17 मॉडल है। पाकिस्तान संभल है या जापानी है? नहीं जी, पाकिस्तान संभल है। अच्छा, इस दी बॉडी जड़ी है कितने फुट है? ये 16 फुट बॉडी जी। 16 फुट? थोड़ा जो होर उठाऊंगे। 16 फुट बॉडी जहर है। इसनों टायर तो 8-5-16 दे ही होंगे जी। 8-5-16 छोटी गड्डी है ना जी। ठीक है। 6 नटी। इस दी सवन दी जगह ही पीछे कोई ना? नहीं, सवन दी जगह कोई नहीं। हाँ, ये मुसीबत है काय रोला जी। ठीक। सवन दा ये गड्डी तुसा कितने दी लई है, कितने पैसे? ए असा भाई 2 साल पहले 50 लाख दी लई है। माशाल्लाह, इन दी कीमत हो गई तो बढ़िया कीमत हो गई। हुण तक कीमत ज्यादा हो गई, हुण तक तकरीबन करोड़ तो उत्ते दा फ्रेम है जी। ठीक। चलदे आप जी? चलते आप। ये कितने हॉर्स पावर है? 80 सीसी है ये? ये 4100 सीसी जी। 4100 सीसी? 4100 यानी ये FB दे बराबर है? FB तो बराबर है। FB तो तकरीबन 4 ज्यादा ही है, उसी कम नहीं है। चेस नो मतलब जी में साड़ियां जड़ियां गड़ियां ने कस्टम वाले बड़े पम दे इनन नु? नहीं नहीं नहीं, ए रोला कोई नहीं, ए पाकिस्तान सैंपल गड्डी। हां, ए रोला कोई नहीं। वजन ने कितना पास है डेट्रो इनो डेट्रो गड्डी? वजन कितना? वजन तो भाईजान तकरीबन मोटरवे ते ता इस्लामाबाद वाले जड़ा 12.5 टन पास है। FB ਦੇ ਬਰਾਬਰ ਹੀ ਕਾਗਜ਼ਾਂ ਦੇ ਵਿੱਚ? ਕਾਗਜ਼ਾਂ ਦੇ ਵਿੱਚ 12.5 ਟਨ। 12.5 ਟਨ? 12.5 ਟਨ। ਮਤਲਬ ਤੁਸੀਂ 10 ਟਨ ਪਾ ਕੇ ਮੋਟਰਵੇ ਨਹੀਂ ਚੜ ਸਕਦੇ? ਨਹੀਂ ਨਹੀਂ ਚੜ ਸਕਦੇ। ਇਹ ਮਤਲਬ ਹੈ ਕਿ ਸਿੰਧ ਦੇ ਵਿੱਚ ਚੜਦੀ ਪਿਆਨ ਗੱਡੀਆਂ ਹੈ, ਲੇਕਿਨ ਲੀਗਲ ਤਰੀਕੇ ਨਾਲ ਨਾ ਚੜ ਸਕਦੇ। 50 ਲੱਖ ਦੀ ਤੁਹਾਡੀ ਇਨਵੈਸਟਮੈਂਟ ਹੈ ਜੀ, 50 ਲੱਖ ਦੀ ਗੱਡੀ। ਇਸ ਤੇ ਮਤਲਬ ਤੁਸੀਂ ਵਜ਼ਨ ਵੀ ਜ਼ਿਆਦਾ ਨਹੀਂ ਪਾ ਸਕਦੇ। ਕੀ ਸ਼ਾ ਲੋਡ ਕਰਦੇ ਹੋ ਜ਼ਿਆਦਾਤਰ? ਤੁਸੀਂ ਚਲਦੇ ਕਿਦੇ ਕਿਦੇ ਹੋ? ਅਸਾਂ ਭਾਈ ਕੋਟਾ ਕਰਾਚੀ ਸਬਜ਼ੀ ਫਰੂਟ। अच्छा, सब्जी फ्रूट टाइम वाले माल मतलब हल्के माल थोड़ी कोशिश होती भी हल्का माल से लोड करिए जी जी। ड्राइवर कल्ले ही चलते हो या दो दो? नहीं नहीं, दो ड्राइवर भाई। दो ड्राइवर जी? दो ड्राइवर। ते सवण दी जहर पीछे? सवण दी जगह कोई नहीं, मोड़ो क्या ही तो होंदी? बस ओ क्या ही तो होंदी, मुश्किल है बात कटना पंदा आके करिए। हां। अच्छा, इस तो पहले भी कोई गड्डी रखी है या पहली ही या गड्डी? नहीं भाई, पहले मैं ट्राले ते चलदा रहा, ट्राले चलाना तकरीबन हर गड्डी चलाई है तकरीबन। इन गड्डिया दे विच कोई सुकून मिला? कोशिश ਕਿਦੋਂ ਦੀ ਹੁੰਦੀ? ਕਿਦੋਂ ਤੁਸੀਂ ਖੁਸ਼ ਹੋ ਕੇ ਜਾਂਦੇ ਹੋ? ਅਸਾਂ ਜ਼ਿਆਦਾ ਖੁਸ਼ ਹੋ ਕੇ ਕਰਾਚੀ। ਕਰਾਚੀ ਚਲਦੇ ਹੋ? ਕਰਾਚੀ ਸਿੱਧਾ ਕਰਾਚੀ ਜਾਣਾ। ਤੇ ਹੁਣ ਕੋਟੇ ਦਾ ਸੀਜ਼ਨ ਹੈ, ਹੁਣ ਕੋਟੇ ਜਾ ਰਹੇ ਆ, ਫਿਰ ਤਕਰੀਬਨ ਕੋਟੇ ਸੀਜ਼ਨ ਖਤਮ ਹੋ ਜੀ, ਬਰਫ ਪੈ ਵੈ ਸੀ, ਫਿਰ ਅਸਾਂ ਉਧਰ ਹੀ ਚੱਲਣਾ ਸਿੰਧ ਕੋਟਾ ਕਰਾਚੀ ਕਰਾਚੀ ਦੇ ਰਸਤੇ ਬਾਅਦ। ਵੱਡੇ ਟਾਇਰ ਤਾਂ ਬੰਦਾ ਨਹੀਂ ਪਾ ਸਕਦਾ, ਮਤਲਬ ਦਿਲ ਕਰੇ ਵੀ 8-5-16-20 ਦੇ ਟਾਇਰ ਪਾ ਵੀ ਦੀ ਵੀ ਮੈਂ ਪਾਏ ਹੁਣ, ਉਹ ਤਾਂ ਨਹੀਂ ਪਾ ਸਕਦਾ। ਲੇਕਿਨ ਪਾ ਸਕਦਾ ਬੰਦਾ, ਪਾਏ ਹੋਏ ਗੱਡੀ ਵਾਲੇ ਨੇ ਪਾਏ ਹੋਏ, ਲੇਕਿਨ ਫਿਰ ਪਹਾੜੀ ਦੇ ਵਿੱਚ ਇਹ ਗੱਡੀ ਦੀ ਗ੍ਰਿਪ ਨਹੀਂ ਰਹਿਣੀ ਫਿਰ ਗੱਡੀ। ਅੱਛਾ, ਜਿਹੜਾ ਉਸ ਤਰ੍ਹਾਂ ਨਹੀਂ ਪਹਾੜੀ ਦੇ ਗੇਰ ਪਹਾੜੀ ਦੇ ਵਿੱਚ ਆ ਜ਼ਹਿਰ ਇੱਕ ਜਿਹੜੀ ਪਹਿਲਾਂ ਚੱਲਣ ਵਾਲੀ ਗੱਡੀ ਆ ਫੈਸਲਾਬਾਦ ਵਾਲੇ ਸਾਰਿਆਂ ਨੇ ਪਾਇਆ ਹਨ ਵੱਡੇ ਟਾਇਰ। ਅੱਛਾ, ਡੇਟਰੋ ਨੂੰ ਪਾਇਆ ਜੀ? ਡੇਟਰੋ ਨੂੰ ਪਾਇਆ ਜੀ। ਲੇਕਿਨ ਇਸ ਗੱਡੀ ਨੂੰ ਸੂਟ ਵੱਡੇ ਟਾਇਰ ਨਹੀਂ ਕਰਨੇ ਜੀ। ਠੀਕ। ਅੱਛਾ, ਜਿਹੜਾ ਪਿਛਲਾ ਚੱਕਰ ਤੁਸੀਂ ਲੇਟੈਸਟ ਚੱਕਰ ਲਾਇਆ ਉਹ ਕਿਦੋਂ ਦਾ ਲਾਇਆ ਥੋੜਾ ਦੱਸੇ ਸੋ? ਅਸਾ ਭਾਈ ਪਿਛਲਾ ਚੱਕਰ ਮਲਤਾਨ ਆਇਆ, ਮਲਤਾਨ ਤੋਂ ਕੋਟੇ ਗਏ ਆ, ਕੋਟੇ ਤੋਂ ਕਰਾਚੀ ਗਏ ਆ ਤੇ ਫਿਰ ਕਰਾਚੀ ਤੋਂ ਮਨਸੇ ਰਾਉਗੀ ਦੇ ਕੇਲਾ ਪਾ ਗਏ। ਕਿਦੋਂ ਦਾ ਕੇਲਾ? ਮਨਸੇ ਰਾਉਗੀ ਉਗੀ ਦਾ ਜੀ ਜੀ। ਠੀਕ। ਇਹ ਚੱਕਰ ਕਿੰਨੇ ਦਿਨਾਂ ਦਾ ਤੁਹਾਡਾ ਲੱਗਾ? ਇਹ ਭਾਈ 10 ਦਿਨਾਂ ਦਾ ਚੱਕਰ ਪਾਣਾ ਹੈ। ਕਿੰਨੇ ਦਾ? 10 ਦਿਨਾਂ ਦਾ। 10 ਦਿਨ ਦਾ? ਹਾਂ, ਤੋਂ 10 ਦਿਨ ਦਾ ਚੱਕਰ ਪਾਣਾ। ਤੇ ਮਾਸ਼ਾਅੱਲਾ ਦਾਂ ਦਿਆਂ ਦੇ ਵਿੱਚ ਰੋਜ਼ ਠੀਕ ਲੱਗਦੀ? ਜੀ, ਰੋਜ਼ ਠੀਕ ਮਾਸ਼ਾਅੱਲਾ ਸੋਹਣੀ ਰੋਜ਼ ਮਿਲ ਜਾਂਦੀ। ਮਤਲਬ ਤੁਸੀਂ ਇਹ 50 ਲੱਖ ਇਸ ਤੇ ਭਰ ਕੇ ਮੁਤਮਿਨ ਹੋ? ਮੁਤਮਿਨ ਹਾਂ। ਤੇ ਇਹ ਦੱਸੋ ਸਾਰੇ ਨਕਦ ਦਿੱਤੇ ਆ ਪੈਸੇ ਜਾਂ ਕੁਝ? ਨਹੀਂ, ਸਾਰੇ ਨਕਦ ਦਿੱਤੇ। ਅੱਜ ਕੱਲ ਤੇ ਗੱਡੀ ਬੜੀ ਮਹਿੰਗੀ ਹੈ। ਅੱਜ ਕੱਲ ਗੱਡੀਆਂ ਬੜੀਆਂ ਮਹਿੰਗੀਆਂ ਜਨਾਬ
ਹੁਣ ਤਾਂ ਤਕਰੀਬਨ ਬੜੀ ਕੀਮਤ ਹੋਣੀ ਇਸ ਗੱਡੀ ਦੀ, ਹੁਣ ਨਵੀਂ ਗੱਡੀ ਬੜੀ ਮਹਿੰਗੀ ਹੋ ਗਈ, ਹੁਣ ਗੱਡੀ ਤੇ ਇਤਨਾ ਪੈਸਾ ਲਾਉਣਾ ਮਤਲਬ ਕਰੋੜ ਤੋਂ ਉੱਤੇ ਗੱਡੀ ਪੈਣੀ। ਸਾਰਾ ਪਾਕਿਸਤਾਨ ਫਿਰ ਸੱਟਿਆ ਸੀ ਯਾਰ, ਪਾਕਿਸਤਾਨ ਨੀ ਕੋਈ ਜਗ੍ਹਾ ਨਹੀਂ ਛੋੜੀ। ਇਲਾਕਾ ਕਿਹੜਾ ਚੰਗਾ ਲੱਗਦਾ? ਇਲਾਕਾ ਸਾਰਾ ਇਲਾਕਾ ਦੱਸਤਾ ਜੀ, ਆਪਣਾ ਹੀ ਚੰਗਾ ਲੱਗਦਾ ਨੇ ਬਾਈ ਹੋਰ ਯਾਦ ਬਈ, ਆਪਣਾ ਵਤਨ ਪਸੰਦ ਹੈ ਸਾਨੂੰ, ਇਹ ਬਿਹਤਰੀਨ ਗੱਲ, ਠੀਕ ਹੋ ਗਿਆ। ਅੱਛਾ ਜਦੋਂ ਹੁਣ ਕੁਆਟਰ ਦਾ ਸੀਜ਼ਨ ਹੈ, ਇਹ ਸੀਜ਼ਨ ਮੁੱਕ ਸੀ ਤਾਂ ਮੁੜ ਕਿਤੇ ਜਾ ਸੋ? ਫਿਰ ਕਿਹਨੂੰ ਚੱਲ ਪਿਆ ਸੀ ਕਰਾਚੀ ਦਾ ਕਿਹਨੂੰ, ਅਤੇ ਫਿਰ ਉੱਧਰੋਂ ਠੱਠਾ ਵਾਲਾ ਮਰਚ ਟਮਾਟਰ ਚੱਲ ਜਾ ਸੀ, ਫਿਰ ਉੱਧਰ ਕਰਾਚੀ ਤੋਂ ਫਿਰ ਜਾਂ ਪਿੰਡੀ ਸਬਜ਼ੀ। ਸਹੀ ਜੀ, ਇੱਕ ਨਵਾਂ ਬੰਦਾ ਇਸ ਟਰਾਂਸਪੋਰਟ 'ਚ ਆਉਣਾ ਚਾਹੁੰਦਾ ਜੀ, ਤਾਂ ਤੁਹਾਡੇ ਆਪਣੇ ਤਜਰਬੇ ਦੀ ਬੁਨਿਆਦ 'ਤੇ ਦੱਸੇ ਸੋ ਉਹ ਕਿਹੜੀ ਗੱਡੀ ਲਵੇ? ਉਹ ਬਾਈ ਅਗਰ ਨਵਾਂ ਬੰਦਾ ਇਸ ਕੰਮ ਦੇ ਵਿੱਚ ਆ ਰਿਹਾ, ਪਹਿਲੇ ਤਾਂ ਐਕਸਪੀਰੀਅੰਸ ਹੋਣਾ ਚਾਹੀਦਾ ਰੋਡ 'ਤੇ, ਇੱਥੇ ਤਕਰੀਬਨ ਯਕਦਮ ਗੱਡੀ ਨਹੀਂ ਲੈਣੀ ਚਾਹੀਦੀ। ਹਾਂ, ਪਹਿਲੇ ਤਕਰੀਬਨ 4-5 ਮਹੀਨੇ 6 ਮਹੀਨੇ ਗੱਡੀ 'ਤੇ ਲਾਉਣੇ ਚਾਹੀਦੇ, ਗੱਡੀ ਨੇ ਕੰਮ ਚੈੱਕ ਕਰਨਾ ਚਾਹੀਦਾ, ਰੋਡ ਸਮਝਣਾ ਚਾਹੀਦਾ, ਕਿਉਂਕਿ ਬਾਹਰ ਮੁਲਕ ਦੀ ਡਰਾਈਵਰ ਜ਼ਿਆਦਾਤਰ ਮੈਂ ਤੱਕ ਨਾ ਬਾਹਰ ਸਾਊਦੀਆ 'ਤੇ ਆਇਆ, ਬਾਈ ਛੋੜ ਕਰਨੇ ਪੈਣੇ ਇੱਥੇ ਆ ਕੇ ਗੱਡੀਆਂ ਲੈਣੇ ਪੈਣ। ਲੇਕਿਨ ਬਾਈ ਪਹਿਲੇ ਤੁਸੀਂ ਆਓ, 6 ਮਹੀਨੇ ਇੱਥੇ ਗੱਡੀ ਚਲਾਓ, ਗੱਡੀ ਦੇ ਨਾਲ ਰਹੋ, ਫਿਰ ਤਕਰੀਬਨ ਕੰਮ ਹੀ ਤਕਰੀਬਨ ਠੀਕ ਹੈ, ਮਜ਼ਦੇ ਵਾਲਾ ਕੰਮ ਸਹੀ ਹੈ। ਡੇਰ ਬੰਦੇ ਮੇਰੇ ਕੋਲ ਵੀ ਉਹ ਪੁੱਛਦੇ ਵੀ ਯਾਰ ਅਸੀਂ ਸਾਊਦੀ ਆਉਂਦੇ ਹਾਂ, ਅਸੀਂ ਕੀ ਕਰੀਏ? ਲੇਕਿਨ ਪਹਿਲੇ ਉਹਨਾਂ ਨੂੰ ਇਹ ਮਸ਼ਵਰਾ ਮੈਡਮ ਬਰਾਦਰਾਨਾ ਮਸ਼ਵਰਾ ਉਹਨਾਂ ਨੂੰ ਇਹ ਹੀ ਹੈ ਵੀ ਤੁਸੀਂ ਪਹਿਲੇ ਆਓ ਇੱਥੇ ਆ ਕੇ ਗੱਡੀ ਦੇ ਨਾਲ 3-4 ਮਹੀਨੇ ਲਾਓ, ਯਕਦਮ ਆਣ ਕੇ ਗੱਡੀ ਨਾ ਲਾਓ, ਫਿਰ ਤੁਸੀਂ ਆਪਣਾ ਨੁਕਸਾਨ ਕਰ ਸਕੋ ਜੀ। ਠੀਕ, ਤਕਰੀਬਨ ਇਹ ਇਸ ਕੰਮੇ ਸਮਝਣ ਵਾਸਤੇ, ਕੰਮਾਂ ਨੂੰ ਚਲਾਉਣ ਵਾਸਤੇ ਤਕਰੀਬਨ ਕਮ ਅਜ਼ ਕਮ 1 ਸਾਲ ਚਾਹੀਦਾ। ਮੈਂ ਕਿਰਾਏ ਦੀ ਰੂਟੀਨ ਨੂੰ ਬੰਦੇ ਨੂੰ ਸਮਝ ਆ ਜਾਂਦੀ, ਬਿਲਕੁਲ ਕਿੱਧਰ ਮੈਂ ਜਾਣਾ, ਕਿਸ ਕਰਨਾ, ਕਿਉਂਕਿ ਇਹ ਪਾਕਿਸਤਾਨ ਡਰਾਈਵਰੀ ਜ਼ਰਾ ਮੁਸ਼ਕਿਲ ਹੈ, ਆਸਾਨ ਨਹੀਂ। ਪ੍ਰੀ ਲੈਂਡ ਰਹੇ 2017 ਤੋਂ ਤੁਸੀਂ ਰੱਖ ਕੇ ਹੁਣ ਤੱਕ ਇਹ ਗੱਡੀ ਰੱਖੀ ਹੈ ਜੀ, ਕੋਈ ਚੱਕਰ ਐਸਾ ਜਿਹੜਾ ਤੁਹਾਨੂੰ ਭੁੱਲਦਾ ਨਾ ਹੋਵੇ? ਸਰ ਚੱਕਰ ਤਕਰੀਬਨ ਸਾਰੇ ਹੀ ਸਾਡੇ ਅੱਛੇ ਚੱਕਰ ਲੱਗੇ ਹਨ ਮਾਸ਼ਾਅੱਲਾ, ਤਕਰੀਬਨ ਕੋਈ ਚੱਕਰ ਸਾਡਾ ਅਜੇ ਨਹੀਂ ਹੈ ਜਿਹੜਾ ਕੋਈ ਸਾਡਾ ਕੋਈ ਪਰੇਸ਼ਾਨੀ ਹੈ। ਰੋਡ ਬੰਦ ਹੋਣਾ ਜਾਂ ਅਜੇ ਮਸਲੇ ਮਸਾਇਲ ਚੱਲਦੇ ਰਹਿਣੇ, ਇਹ ਤਾਂ ਰੋਡ ਹੈ, ਫਿਰ ਘਰੋਂ ਨਿਕਲਦੇ ਆ ਜਿਸ ਟਾਈਮ ਦੀ ਗੱਲ, ਸਾਰੀ ਅਜੇ ਨੇ ਚ ਰੱਖਿਆ ਨੇ, ਪਰਦੇਸ ਕੱਟਣਾ ਪੈਂਦਾ। ਅੱਛਾ, ਆਖਰੀ ਗੱਲ ਮੋੜ ਤੁਹਾਡੇ ਕੋਲ ਇਜਾਜ਼ਤ ਲੈਣੀ ਬਾਈ, ਇਸ 'ਤੇ ਤੁਸੀਂ ਵਜ਼ਨ ਪਾ ਕੇ ਸਪੀਡ ਕਿਤਨੀ ਇੱਕ ਮਰਿੰਦੇ ਹੋ? ਸਪੀਡ ਬਾਈ ਲੋਕ ਤਾਕ ਨੇ ਨਸਾ ਮਜ਼ਦੇ ਵਾਲੇ ਸਾਡੇ ਗਰੁੱਪ ਹੈ ਜੋ ਬਣੇ ਹੋਏ ਨੇ ਵਿੱਚ ਆ ਜਾਂਦੇ, 130 ਦੀ ਸਪੀਡ ਚਲੇ ਗਏ, 120 ਦੀ ਚਲੇ ਗਏ ਹਾਂ, ਲੇਕਿਨ ਸਰ ਸਾਰੇ ਕੂੜ ਹਨ। ਮੈਂ ਕੋਲ ਡੈਟਰੋ ਗੱਡੀ, ਟਰਬੋ ਇੰਟਰਕੂਲਰ ਗੱਡੀ, ਲੇਕਿਨ ਅਸਾਂ 60 ਤੋਂ ਚਲਾਈ ਗਈ, 60 ਦੀ ਸਪੀਡ 'ਤੇ ਵੀ ਟਾਈਮ ਪੈ ਦੇਣੇ ਆ। ਹਾਂ, ਪਿੰਡੀ ਤੋਂ ਨਿਕਲਦੇ ਹਾਂ ਅਤੇ ਸਰ ਆਪਣਾ ਜਿਹੜਾ ਟਾਈਮ ਹੋਣਾ 50-60 ਦੀ ਸਪੀਡ 'ਤੇ ਵੀ ਬਣੇ ਆ, ਤਾਂ ਆਪਣਾ ਟਾਈਮ ਦੇਣੇ ਆ। ਇੰਝ ਡਰਾਈਵਰ ਵੀ ਟਿਕਟੋਕਾ ਬਣਾ ਕੇ ਕਹਿ ਰਹੇ ਹਨ, ਮੈਂ 120 ਦੀ ਸਪੀਡ ਮਾਰੀ, 130 ਦੀ ਮਾਰੀ ਸਪੀਡ, ਫਲਾਣਾ ਮੇਰੇ ਮੂੰਹੇ ਨਹੀਂ ਲੱਗ ਸਕਦਾ, ਉਹ ਸਾਰੇ ਕੂੜ ਹਨ। ਅਗਰ ਬੰਦਾ ਕਰਨ ਵਾਲਾ ਹੋਵੇ, ਸਰ ਬੰਦਾ ਕਰਨ ਵਾਲਾ ਹੋਵੇ ਤੇ ਅਗਰ ਕੁਆਟਾ ਕਰਾਚੀ ਸਿੰਧ ਤਕਰੀਬਨ ਲਾਂਗ ਰੂਟ ਤੇ ਚੱਲ ਸੋ, ਤੇ ਫਿਰ ਤਕਰੀਬਨ 2-2.5 ਲੱਖ ਰੁਪਏ ਗੱਡੀ ਦੇ ਸੀ, ਗੱਡੀ ਛੁੜੇ ਦੀ ਜੀ, ਗੱਡੀ ਛੁੜੇ ਦੀ ਅਗਰ ਨਹੀਂ ਇੱਕ ਚੱਕਰ ਮਹੀਨੇ ਦਾ ਸੋਰੀ, ਤੇ ਇੰਝ ਅਗਰ ਲੋਕਲ ਚਲਾਇਆ ਤਾਂ ਫਿਰ 1-1.3-4 ਲੱਖ ਲੋਕਲ, ਮਤਲਬ ਪੰਜਾਬ ਦੇ ਅੰਦਰ ਜੀ, ਦਿਹਾੜੀ ਟੁੱਟਦੀ ਹਨ, ਬੱਚਤ ਨਹੀਂ ਇਤਨੇ, ਫਿਰ ਪੈਸੇ ਲਾ ਕੇ 50-60 ਲੱਖ 70 ਲੱਖ ਲਾ ਕੇ ਫਿਰ ਲੋਕਲ ਚਲਾਉਣ ਦਾ ਮਸਤ ਮਕਸਦ ਨਹੀਂ ਜੀ। ਨਾਜ਼ਰੀਨ ਬਾਈ ਆਸਿਮ ਸਾਹਿਬਾਨ ਇਹਨਾਂ ਡੇਟਰੋ ਗੱਡੀ ਦੇ ਬਾਰੇ, ਅੱਗੇ ਹੁਣ ਤੱਕ ਵੀਡੀਓ ਮੇਰੇ ਕੋਲ ਕੋਈ ਨਾ, ਇਹਨਾਂ ਦੇ ਕੋਲ ਥੋੜ੍ਹੀ ਜਿਹੀ ਇਨਫੋਰਮੇਸ਼ਨ ਲਈ ਡੇਟਰੋ ਦੇ ਬਾਰੇ, ਅਤੇ ਯਾਰ ਵੀਡੀਓ ਪਸੰਦ ਆਵੇ ਵੀਡੀਓ ਨੂੰ ਲਾਈਕ ਕਰ ਸੋ, ਚੈਨਲ ਸਬਸਕ੍ਰਾਈਬ ਕਰ ਸੋ। ਬਹੁਤ ਸ਼ੁਕਰੀਆ ਬਾਈ ਯਾਰ, ਮਿਹਰਬਾਨੀ, ਤੁਸੀਂ ਆਪਣਾ ਟਾਈਮ ਜ਼ਾਇਆ ਕਰਕੇ ਮੈਨੂੰ 10 ਮਿੰਟ ਦਿੱਤੇ, ਅਤੇ ਯਾਰ ਇਸੇ ਤਰ੍ਹਾਂ ਅਗਰ ਇਸ ਤਰ੍ਹਾਂ ਦੀ ਤੁਸੀਂ ਚਾਹੁੰਦੇ ਵੀ ਇਸ ਤਰ੍ਹਾਂ ਦੀ ਮੈਂ ਵੀਡੀਓ ਬਣਾਇਆ ਕਰਾਂ, ਤਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। ਹੁਣ ਆਪਣੇ ਬਰਾ ਮੰਦਰ ਬਾਟਾ ਨੂੰ ਇਜਾਜ਼ਤ ਦੱਸੋ। ਅੱਲਾਹ।